और जे टोर के दिखाओ जी एक बारी सोना पूरा शौक करवाओ सन आगे मां जेडनी टुरे जल्दी फिर एक बारी दिखाओ माशाल्लाह जी हुन देखनी आजी ज्योति पूरी तसल्ली नाल ते इंशाल्लाह मैं भी खावांगा थान ਕੱਟੀ ਦਿੱਤੀ ਸਕੱਟੀ ਮਾਸ਼ਾਅੱਲਾ ਕੱਟੀ ਦਿੱਤੀ ਐ ਤੇ ਕਿਤਨਾ ਇਹ ਕੁਚੋ ਆ ਰਹੀ ਐ ਇਸ ਟਾਈਮ ਫਿਲਹਾਲ ਤਾਂ ਰਾਦਰ ਮੌਕ ਜੋਟੀ ਕੋਲ ਬਾਰਾ ਸੈਰ ਉਸ ਦੋ 12 ਕਿਲੋ ਦੋ ਲਾ ਚੈੱਕ ਕਰ ਲਓ ਅੱਛਾ ਜਨਾਬ ਇਹਦੇ ਕਿੰਨੇ ਪੈਸੇ ਪੱਕੇ ਲੈ ਲੈਣੇ ਨੇ ਪੱਕੇ ਜਿਸ ਬਿਰਾਂ ਚੰਗੀ ਲੱਗੇ 4,65,000 ਜੋਟੀ ਦੇ ਛੋੜ 4,65,000 ਦੀ ਮਾਸ਼ਾਅੱਲਾ ਜੁੱਟੀ ਦੇ ਛੜਨੀ ਐ ਜੀ ਵੇਖ ਲਓ ਖਲੋਤੀ ਹੋ ਜੋਟੀ ਬੜੇ ਵੱਡੇ ਖਾਦੀ ਆ ਜਾਂਦੀ ਐ ਇਹ ਕੀ ਬਾਤ ਐ ਜਨਾਬ ਚੈੱਕ ਕਰ ਲੈ ਜੀ ਜਿਸ ਭਾਈ ਦੋਸਤ ਦੀ ਮਾਸ਼ਾਅੱਲਾ ਇੱਥੇ ਖਿਲਾਰੀ ਇੱਕ ਵਾਰੀ ਇੱਥੇ ਐ ਦੂਰ ਤੋਂ ਵੇਖੋ ਜ਼ਰਾ ਇੱਕ ਵਾਰੀ ਮਾਸ਼ਾਅੱਲਾ ਖਾਦ ਵੈਂਦਾ ਤੇ ਲੰਬਾਈ ਉਹ ਤਾਂ ਵੇਖਣੀ ਹੈ ਤੇ ਪੂਰੀ ਦਿਨ ਵਾਦੇ ਨਾ ਸਿਰ ਤੇ ਇੱਕ ਵਾਰੀ ਐ ਮਾਸ਼ਾਅੱਲਾ ਇਹ ਤਾਂ ਵੇਖਣਾ ਪੂਰੇ ਕੈਮਰੇ ਵਿੱਚ ਮਾਸ਼ਾਅੱਲਾ ਕੋਈ ਨਹੀਂ ਆ ਰਿਹਾ ਦੂਰ ਤੋਂ ਦਿਖਾਉਣਾ ਪੈ ਰਿਹਾ ਨੇ ਸ਼ੈਤਾਨ ਰਜੀਮ ਬਿਸਮਿਲ੍ਲਾ ਰਹਿਮਾਨ ਰਹੀਮ ਅਸਲਾਮੁ ਅਲੈਕੁਮ ਪਿਆਰੇ ਦੋਸਤੋ ਮੇਰਾ ਨਾਮ ਹੈ ਅਚਸ਼ਾਮ ਅਬਾਸ ਔਰ ਆਪ ਦੇਖ ਰਹੇ ਹਾਂ ਜੀ ਸ਼ਾਮੀ ਗੋਂਦੜ ਯੂਟਿਊਬ ਚੈਨਲ ਦੋਸਤੋ ਚੈਨਲ ਪਰ ਆਪਕਾ ਵੈਲਕਮ ਕਰਤੇ ਹਾਂ ਜੀ ਆਜ ਕੀ ਨਈ ਐਪੀਸੋਡ ਮੇਂ ਨਈ ਵੀਡੀਓ ਮੇਂ ਤੋ ਵੀਡੀਓ ਕੀ ਜੋ ਡੇਟ ਹੈ ਨਾ ਵੋ ਹੈ ਜੀ 14 ਮਾਰਚ 2024 और दिन है जी बुध का और रेगुलर बेसिस पर वीडियो होती है जी हमारी सालम मवेशी मंडी की तो सालम मवेशी मंडी पे जी मौजूद है जी हम तो सबसे आप पहले आप दोस्त भाइयों को मेरी तरफ से रमज़ान की खुशियाँ मुबारक हो क्योंकि कल रमज़ान काल तो स्टार्ट हुआ लेकिन हमारे चैनल पर कल वीडियो नहीं अपलोड हुई तो कल आज माशाल्लाह अपलोड होगी तो सबसे पहले आप सब दोस्तों भाइयों को चाहे ओवरसीज हैं या पाकिस्तानी रमज़ान मुबारक मेरी तरफ से तो आज की वीडियो माशाल्लाह आपको जानवरों की ना वो गाय और पैसे इकट्ठी मिलेगी क्योंकि रमज़ान में ना जो वो टाइम बहुत शॉर्ट होता है तो इसलिए जो है ना वो गाय और भैंस इकट्ठी होगी लेकिन इंशाल्लाह आपने शुरू में भी देखे जैसे अच्छी अच्छी गाय और अच्छी अच्छी भैंसें आपको दिखाई जाएंगी बस आपने करना ये एक वीडियो एंड तक देखनी है प्यार में बहुत अपना दिखाना है लाइक करना है इसे दोस्तों के साथ शेयर करना है चैनल को सब्सक्राइब लाजमी करना है आपकी सपोर्ट की बदौलत यहाँ पर पहुँचे हैं तो जल्दी से 8,000 सब्सक्राइब भी करने हैं तो इंशाल्लाह गाय भैंसों के रेट लेकर आपको देंगे हम इंशाल्लाह देख सकते हैं भरा पड़ा है तो मंडी के क्या हालात हैं वो भी पूछ कर इंशाल्लाह बताएंगे बस एंड तक देखें लाइक शेयर करें चैनल को सब्सक्राइब करें चलते हैं जी किसी पहले बाइक लो जी दोस्तों तो ये माशाल्लाह यहाँ से स्टार्ट करते हैं जी आज की वीडियो चेक कर लें बड़ी खूबसूरत 3 जानवर ही सड़े के आपको दिखाने हैं डिटेल लेकर देंगे आपको पहले जानवर माशाल्लाह दिखा लें ये देख लें जी भैंस बड़ी माशाल्लाह जिन जान वाली है जी और ये माशाल्लाह यहाँ से चेक करें ये माशाल्लाह चेक कर रहे थे ते अगर तुम जानवर पसंद आवे तो कमेंट से माशाल्लाह तो जरूर लिखना क्योंकि पहला जानवर ही थोड़े कन डूड के लाया हाँ बड़े कमाल के त्रै बने इंशाल्लाह डिटेल भी रेट वगैरह भी लैके दिखा गया पहला जानवर दिखा दिए ठीक हो गया ना तो बाकी माशाल्लाह वेख लेना केडे सबब बनाए मजा देख बारी इतने चेक करो माशाल्लाह फिर थानी बड़े खूबसूरत है नहीं के अड्डर जो व्डा है तो थन जड़े हैं वो छोटे हैं माशाल्लाह जानवर बड़े खूबसूरत हैं कमाल दे हैं एक बार चेक करनी है तो माशाल्लाह पोजीशन है बनी सारिया ताजी सुनिया ने फिर है वेख सकते हो बड़े सोहने सिंह है तो छोटे छोटे माशाल्लाह जी है वेखो इत फेस की वेखो बड़ी सोहनी बूथी है जी माशाल्लाह तो उत्ते वेख लो जी जान फिर उस तो बाद है पुट्ठा तो ये दो माशाल्लाह देख लिया अच्छा चाचू जी है जी मज है इसका कितवा सू है ये तीसरे सू है के कर चाचू जी तुम कर लो अच्छा तीसरा सूई है तो ताजी सूई है तो कितना है कि इस को दुद्ध है जो पक्का है माशाल्लाह 18-19 सेर बाकी लग रही है पहले मैं कह रहा है कितना होना है क्योंकि माशाल्लाह अड्डर वेख सकते हो ना थानू पता लग रहा है पिछे वाना कटे बड़े व्डे माशाल्लाह दुद्ध वाली जानवर है तीसरा सूआ है तो थोड़ा दी साफ सुथरी जनाब अच्छा तो इसके कितने पैसे हैं पक्के पक्के करते हैं जी 4,60,000 4,60,000 ठीक हो गया जी माशाल्लाह सोना रेट है जी 18 लीटर दुध भी है ते ए जनाब की तो सूए दूसरे सूए जोटी लग रही है बड़ी सोहनी माशाल्लाह ए वेख सकते हो इत कट है जी ऑर्डर के अंदर तो ये कट्टी है कट्टा दो टाइम 18 किलो नारा जी ने 17-18 लीटर आई ਇਹ ਤੇ ਮਾਸ਼ਾਅੱਲਾ ਚੰਗੀ ਜੋਟੀ ਆ ਹੁਣੀ 14-15 ਲੀਟਰ ਕਰਦੀ ਪਈ ਆ ਤੇ ਦੇਖ ਕਿੰਨੇ ਪੈਸੇ ਇੱਦੇ ਆਨੇ ਇਹ ਤਾਂ ਮੰਗਦੇ ਆ 4,40,000 4,40 ਇਹ ਕਿੰਨੇ ਦੀ ਹੋ ਜਾਸੀ ਕਿ ਇਹ ਫਾਈਨਲ 3,80,000 3,80,000 ਦੀ ਫਾਈਨਲ ਹੋ ਜਾਸੀ ਤੇ ਉਸ ਤੋਂ ਬਾਅਦ ਆਖਰੀ ਜੋਟੀ ਮਾਸ਼ਾਅੱਲਾ ਚੈੱਕ ਕਰ ਲੈਣੀ ਹੈ
ਬੜੇ ਸੋਹਣੇ ਸਿੰਘ ਨੇ ਇਹਦੇ ਤੇ ਬੜੀ ਨਸਲੀ ਮਾਸ਼ਾਅੱਲਾ ਕੱਦ ਚੰਗਾ ਜਿਨ ਜਾਨ ਚੰਗੀ ਹੈ ਉੱਥੋਂ ਪੁੱਠਾ ਵੇਖ ਲੈਣਾ ਮਾਸ਼ਾਅੱਲਾ ਤੇ ਇਹ ਇੱਕ ਵਾਰੀ ਜ਼ਰਾ ਵੇਖੋ ਚੱਲ ਥਲਿਓ ਚਮਕੀ ਹੋਈ ਮਾਸ਼ਾਅੱਲਾ ਜੀ ਲੱਗ ਪਹਿਲਣ ਉੱਜੜ ਰਹੀ ਹੈ ਬਾਕੀ ਡਿਟੇਲ ਜਿਹੜੀ ਉਹ ਮਜ਼ੀਦ ਲੈ ਲੈਂਦੇ ਹਾਂ ਮਾਸ਼ਾਅੱਲਾ ਬੜੀ ਜਿਨ ਜਾਨ ਚੋ ਇਹ ਪਹਿਲਣ ਹੈ ਜਨਾਬ ਦੂਜਣ ਹੈ ਵਾਲੀ ਇਹ ਦੂਸਰਾ ਸੂਏ ਇਹ ਦੂਸਰਾ ਸੂਏ ਹੈ ਅਤੇ ਇਸ ਕੋਲ ਕਿੰਨਾ ਇੱਕ ਦੁੱਧ ਹੈ ਆਪਣੇ ਮੌਕੇ ਇਹਦੇ ਕੋਲ 14 ਇੰਚ ਦੁੱਧ 14 ਇੰਚ ਹੈ ਇਹਦੇ ਨਾਲ ਕੱਟੀ ਹੈ ਨਾ ਬਿਲਕੁਲ ਕੱਟੀ ਅਤੇ ਇਹਦੇ ਕਿੰਨੇ ਪੈਸੇ ਆਏ ਨੇ ਇਸਦਾ ਮੰਗਦੇ ਤਾਂ 5-20 ਜੀ ਮੰਡੀ 'ਚ ਅਤੇ ਇਹਦੇ ਕਿੰਨੇ ਲੈ ਲੈਣੇ ਨੇ 4.5 ਦੀ ਸਾਢੇ 4 ਦੀ ਫਾਈਨਲ ਅਤੇ ਅੱਜ ਤਾਂ ਰਮਜ਼ਾਨ ਵੀ ਆ ਸਾਡੀ ਤਰਫ ਰਮਜ਼ਾਨ ਮੁਬਾਰਕ ਵੀ ਆਖਣਾ ਭੁੱਲ ਗਿਆ ਅਤੇ ਕਿ ਕੋਈ ਗਾਹਕਾਂ ਦਾ ਕਿ ਕੋਈ ਹਿਸਾਬ ਹੈ ਕਿ ਵੱਲ ਹੈ ਜਾਂ ਫਿਲਹਾਲ ਡਾਊਨ ਹੀ ਹੈ ਅੱਜ ਸਾਰੇ ਬਰੇਵੇ ਹੁੰਦਾ ਮੰਡੀ ਇਸ ਸਾਈਡ ਤੋਂ ਹਰ ਪਾਸੇ ਤੇ ਮਾਲ ਬੜਾ ਕੰਮ ਹੈ ਤੇ ਗਾਹਕ ਵੀ ਜੇ ਥੋੜਾ ਜਿਹਾ ਡਾਊਨ ਹੈ ਤੇ ਨੰਬਰ ਬੋਲ ਦਿਓ ਜੀ ਆਪਣਾ ਇੱਕ ਵਾਰੀ 0307 ਜੀ ਜੀ 86-13-714-714 ਵੈਡ ਵੀ ਖਾ ਦਿੰਦੇ ਹਾਂ ਜਨਾਬ ਹੈ ਵੈਡ ਚੈੱਕ ਕਰ ਲੈਣੀ ਬੜੀ ਵੱਡੇ ਖਾਦ ਵਾਲੀ ਮਾਸ਼ਾਅੱਲਾ ਤੋਂ ਦੇਖ ਸਕਦੇ ਹੋ ਬੜੇ ਸੋਹਣਾ ਥਣਗੋਲਾ ਲੱਗੇ ਹੈ ਤਾਜ਼ੀ ਸੂਈ ਹੈ ਅਤੇ ਚੰਗੀ ਮਾਸ਼ਾਅੱਲਾ ਤਕੜੇ ਕਰਾਸ ਦੀ ਹੈ ਅਤੇ ਜਾਨਵਰ ਹੈ ਬੜਾ ਤਗੜਾ ਵੱਡੇ ਕੱਦ ਹੈ ਇੰਜਣ ਬੜੀ ਹੈ ਜਨਾਬ ਕਿਤਵਾ ਸੂਆ ਜੀ ਵੈਡ ਦਾ ਪਹਿਲਣ ਮੂੰਹ 'ਚ ਚੌਗੀ ਹੈ ਚੌਗੀ ਪੱਕੀ ਚੌਗੀ ਹੈ ਮਾਸ਼ਾਅੱਲਾ ਜੀ ਵੇਖੋ ਪਹਿਲਣ ਹੋ ਕੇ ਤੇਡੇ ਵੱਡੇ ਕੱਦ ਦੀ ਸੂਈ ਵੀ ਇਹ ਰਾਤੀ ਹੈ ਜੀ ਅੱਛਾ ਇੱਕੋ ਚੋਈ ਕੀਤੀ ਚੋਈ ਹੋਈ ਹੈ ਚੋਈ ਹੋਈ ਵੀ ਹੈ ਪਤਾ ਲੱਗ ਰਿਹਾ ਜਵਾਨੇ ਵਿੱਚ ਮਾਸ਼ਾਅੱਲਾ ਜਵਾਹ ਜਿਹੜੀ ਦੱਸ ਰਹੀ ਹੈ ਕਿ ਜੋ ਬੈਡ ਜਿਹੜੀ ਉਹ ਚੋਈ ਹੈ ਬੈਡ ਦੀ ਮਾਸ਼ਾਅੱਲਾ ਵੇਖ ਲਓ ਸਬਾਬ ਕੁਆਲਟੀ ਆ ਤੇ ਹੁਣ ਵੇਖੋ ਇੱਕ ਵਾਰੀ ਜ਼ਰਾ ਇੱਕ ਵਾਰੀ ਬਾਹਰ ਨਿਕਲੀ ਹੈ ਨਾਲ ਵੱਛੀ ਆ ਅੱਛਾ ਇਹਦੇ ਥੱਲੇ ਵੱਛੀ ਹੈ ਵੱਛੀ ਕਿਤਨੀ ਇੱਕ ਚੋਈ ਕੀਤੀ ਹੈ ਪਹਿਲੀ ਸੀ ਅਸੀਂ ਇਹਦੇ ਥੱਲੇ ਤਕਰੀਬਨ 7-8 ਸੇਰ ਖਾਲੀ ਅੱਧੀ ਅੱਧੀ ਖਾਲੀ ਕਰ ਸਮਝ ਆ ਗਈ ਜੀ ਤੇ ਕਿਤਨੇ ਪੈਸੇ ਦੇ ਲੈਣੇ ਨੇ ਅਗਰ ਕੋਈ ਵੀ ਜਾਨਵਰ ਮਾਸ਼ਾਅੱਲਾ ਚਾਹੀਦਾ ਹੋਵੇ ਚਾਹੇ ਘਰ ਅਗਰ ਮਸਲੇ ਨੇ ਸੇਲ ਵੀ ਹੋ ਜਾਂਦੇ ਤਾਂ ਉਂਝ ਵੀ ਰਾਬਤਾ ਕਰ ਸਕਦੇ ਹੋ ਮੱਝੀ ਮਾਸ਼ਾਅੱਲਾ ਚੰਗੀਆਂ ਚੰਗੀਆਂ ਹੁੰਦੀਆਂ ਨੇ ਜਿਸ ਬਾਈ ਦੋਸਤ ਪਸੰਦ ਹੈ ਰਾਬਤਾ ਕਰੋ ਚੱਲਦੇ ਹਾਂ ਜੀ ਕਿਸੇ ਹੋਰ ਅੱਡੇ ਇੱਧਰ ਲਓ ਜੀ ਦੋਸਤੋ ਉਸਕੇ ਬਾਅਦ ਮਾਸ਼ਾਅੱਲਾ ਅਸੀਂ ਇਹ ਅੱਡਾ ਚੈੱਕ ਕਰਨਾ ਬੜੀ ਖੂਬਸੂਰਤ ਮਾਸ਼ਾਅੱਲਾ ਸੀ ਜੋਟੀਆਂ ਜੋ ਦੋਸਤ ਬਾਈ ਮਾਸ਼ਾਅੱਲਾ ਕਹਤੇ ਹੈ ਕਿ ਮੰਡੀ ਪਰ ਜੋਟੀਆਂ ਦਿਖਾਏ ਕਰੇ ਤੂੰ ਨਿਕਲੀਆ ਜੀ ਇੱਕ ਵਾਰੀ ਇਹ ਸਿੰਘੀ ਵੇਖਣੀਆਂ ਜ਼ਰਾ ਇੱਕ ਵਾਰੀ ਮਾਸ਼ਾਅੱਲਾ ਮੂੰਹ ਦੀ ਵੇਖ ਲੈਣੀ ਹੈ ਜੀ ਬੜੀ ਸੋਹਣੀ ਮੱਥਾ ਚਲਿਓ ਹੇਠ ਚਮਕ ਰਿਹਾ ਅਤੇ ਇੱਕ ਵਾਰੀ ਹੈ ਸਬਾਬ ਵੀ ਮਾਸ਼ਾਅੱਲਾ ਅੱਗੋਂ ਵੀ ਵੇਖ ਲੈਣੇ ਨੇ ਅਤੇ ਇਹ ਪਿੱਛੇ ਵੀ ਮਾਸ਼ਾਅੱਲਾ ਪੂਛਲ ਚਾਹ ਕੇ ਤੁਹਾਨੂੰ ਵਿਖਾਉਂਦੇ ਹਾਂ ਜੀ ਹੱਥ ਵੇਖੋ ਕਿਆ ਬਾਤ ਹੈ ਮਾਸ਼ਾਅੱਲਾ ਬੜੇ ਸੋਹਣੇ ਗੁੱਲੇ ਲੱਗੇ ਹਨ ਡਿਟੇਲ ਕੀ ਹੈ ਬਾਈ ਰਿਕਾਰਡ ਪੂਰੀ ਲੈ ਲੈਂਦੇ ਹਾਂ ਮਾਸ਼ਾਅੱਲਾ ਜੋਟੀ ਦੂਰੋਂ ਵੀ ਵੇਖ ਲੈਣੀ ਇੱਕ ਵਾਰੀ ਅਤੇ ਅਸਲਾਮ ਵਾਲੇਕੁਮ ਬਾਈ ਜਾਨ 6 ਲੱਖ ਰੁਪਇਆ ਭਾਈ 6 ਲੱਖ ਰੁਪਇਆ ਮੁੱਲ ਹੈ ਇਸਦਾ ਅਤੇ ਪਹਿਲਣ ਹੈ ਦੂਜਣ ਹੈ ਦੂਜਣ ਕਿਤਨਾ ਕੁ ਚੁਆ ਰਹੀ ਹੈ ਇਸ ਵੇਲੇ 20 ਕਿਲੋ 20 ਕਿਲੋ ਚੁਆ ਨੇ ਪੱਕਾ ਹਲੇ ਵਧੀ ਨਹੀਂ ਹੈਗੀ ਹਲੇ 20 ਤੇ ਹੀ ਹੈ ਅੱਛਾ 20 ਤੇ ਹੀ ਹੈ ਬੋਲੀ ਹੈ ਜੀ ਦੁੱਧ ਬਣ ਗਿਆ ਕੋਈ ਮਸਲਾ ਨੀ ਜਨਾਬ ਸਾਡਾ ਕੰਮ ਹੈ ਜੀ ਖਾਣਾ ਵੇਖੋ ਡਿਟੇਲ ਅੱਗੋ ਲੈ ਕੇ ਦੇਣੀਆਂ ਤੁਹਾਨੂੰ ਜਾਨਵਰ ਪਸੰਦ ਆਉਂਦਾ ਉਹ ਅੱਗੋ ਤੁਹਾਡੇ ਦਿਲ ਦੀ ਮਰਜ਼ੀ ਹੈ ਲੇਕਿਨ ਇਨਸ਼ਾਅੱਲਾ ਜਾਨਵਰ ਤੁਹਾਨੂੰ ਇੱਕ ਤੋਂ ਬਾਅਦ ਕੇਕ ਲੱਭਣਗੇ ਸਾਡੇ ਤੋਂ ਬੜੇ ਸੋਹਣੇ ਹਮੇਸ਼ਾ ਅਤੇ ਮਾਸ਼ਾਅੱਲਾ ਜਾਨਵਰ ਇਹਨਾਂ ਕੋਲ ਹੁੰਦੇ ਨੇ ਇਹ ਵੇਖ ਸਕਦੇ ਹੋ ਤੁਹਾਡੇ ਸਾਹਮਣੇ ਹੈ ਜੀ ਕੱਦ ਵੇਖ ਲੈਣਾ ਜੋਟੀ ਦਾ ਮਾਸ਼ਾਅੱਲਾ ਥਣ ਫਿਰ ਬੜਾ ਸੋਹਣਾ ਅਤੇ ਇਹ ਮੂੰਹ ਦੀ ਵੇਖ ਲੈਣੀ ਇੱਕ ਵਾਰੀ ਬਾਈ ਦੋਸਤ ਦਿਨ ਕੇ ਫੇਸ ਤੋਂ ਵੀ ਵਿਖਾਇਆ ਕਰੋ ਇੱਥੇ ਵੇਖ ਲਓ ਮਾਸ਼ਾਅੱਲਾ ਅਤੇ ਅਸਲਾਮ ਵਾਲੇਕੁਮ ਜਨਾਬ ਰਮਜ਼ਾਨ ਮੁਬਾਰਕ ਸਾਡੀ ਤਰਫ ਪਹਿਲੀ ਵੀਡੀਓ ਰਮਜ਼ਾਨ ਦੀ ਅਤੇ ਜਨਾਬ ਕਿਤਵਾ ਸੁਬਹ ਇਸਦਾ ਪਹਿਲਣ ਹੈ ਅਤੇ ਕਿਤਨੇ ਦੁੱਧ ਇਸ ਟਾਈਮ 14-15 ਸੇਰ ਇਹਦੇ ਕਿਤਨੇ ਪੈਸੇ ਨੇ ਪੱਕੇ ਸਾਢੇ ਸੱਤ ਫਾਈਨਲ ਕਿੱਥੇ ਦੇ ਜਾਣੇ ਕਿ ਵਿਰਾਮ ਵਾਸਤੇ ਸ਼ਫਕਤ ਪਿਆਰ 6,20,25,000 6,20,000 ਠੀਕ ਹੋ ਗਿਆ ਜੀ ਇਹ ਮਾਸ਼ਾਅੱਲਾ ਵੇਖ ਲੈਣੀ ਉਹ ਕਰਾ ਦੇ ਵੀ ਤੀਜੇ ਨੰਬਰ ਵਾਲੀ ਸ਼ੌਕ ਅੱਛਾ ਠੀਕ ਹੋ ਗਿਆ ਜੀ ਕਹਿੰਦੇ ਰਹਿਣ ਦਿਓ ਇਹ ਦੋ ਮਾਸ਼ਾਅੱਲਾ ਚੰਗੀਆਂ ਸੀ ਇਹਨੇ ਸਾਨੂੰ ਖਾ ਦਿੱਤੀ ਹੈ ਮਾਸ਼ਾਅੱਲਾ ਵੇਖ ਲੈਣਾ ਅਤੇ ਮਾਸ਼ਾਅੱਲਾ ਆਪਣਾ ਇੱਕ ਵਾਰੀ ਨੰਬਰ ਬੋਲ ਦਿਓ ਜਨਾਬ 0326 ਜੀ ਜੀ 14-94-636 ਸ਼ੇਖੂਪੁਰਾ ਦੇ ਆਪਣੇ ਨਨਕਾਣਾ ਠੀਕ ਹੋ ਗਿਆ ਜੀ ਮਾਸ਼ਾਅੱਲਾ ਅਤੇ ਇਹਨਾਂ ਦਾ ਨੰਬਰ ਹੈ ਜੀ ਜੋਟੀਆਂ ਬੜੀਆਂ ਚੰਗੀਆਂ ਨੇ ਅਗਰ ਚਾਹੀਦੀ ਹੋਵੇ ਇਸ ਤਰ੍ਹਾਂ ਜੋਟੀਆਂ ਰਾਬਤਾ ਕਰ ਲਓ ਇਹਨਾਂ ਨਾਲ ਅਤੇ ਚੱਲਦੇ ਹਾਂ ਬਾਈਕ ਤਰਫ ਲਓ ਜੀ ਦੋਸਤ ਤੁਸੀਂ ਮਾਸ਼ਾਅੱਲਾ ਸਾਲਮ ਮੰਡੀ ਬਲਵਾਲ ਕੀ ਜੀ ਗਾਇ ਚੈੱਕ ਕਰਨੀ ਹੈ ਇੱਕ ਵਾਰ ਆਪਣੇ ਕਹੇ ਵੈਸੇ ਮਿਕਸ ਵੀਡੀਓ ਹੈ ਤਾਂ ਮਾਸ਼ਾਅੱਲਾ ਸੇ ਕਿਆ ਬਾਤ ਹੈ ਜਨਾਬ ਚੈੱਕ ਕਰ ਲੈ ਜੀ ਜਿਸ ਬਾਈ ਦੋਸਤ ਕੀ ਮਾਸ਼ਾਅੱਲਾ ਇੱਥੇ ਖਿਲਾਰੀ ਇੱਕ ਵਾਰੀ ਇੱਥੇ ਇਹ ਦੂਰ ਤੋਂ ਵੇਖੋ ਸਰ ਇੱਕ ਵਾਰੀ ਮਾਸ਼ਾਅੱਲਾ ਕੱਦ
ਬੈਂਡ ਦਾ ਤੇ ਲੰਬਾਈ ਉਹ ਤਾਂ ਵੇਖਣੀ ਹੈ ਤੇ ਪੂਰੀ ਦਿਨ ਵਾ ਦੇ ਨਾ ਸਿਰ ਇੱਕ ਵਾਰੀ ਇਹ ਮਾਸ਼ਾਅੱਲਾ ਇਹ ਤਾਂ ਵੇਖਣਾ ਪੂਰੇ ਕੈਮਰੇ ਵਿੱਚ ਮਾਸ਼ਾਅੱਲਾ ਕੋਈ ਨਹੀਂ ਆ ਰਿਹਾ ਦੂਰ ਤੋਂ ਵਿਖਾਉਣਾ ਪੈ ਰਿਹਾ ਇਸ ਵਾਸਤੋਂ ਤੇ ਇਹਦਾ ਇੱਕ ਵਾਰੀ ਗਾਂਹ ਚੈੱਕ ਕਰਨ ਵਾਲੀ ਪਿੰਕ ਨੋਜ਼ ਵਾਲੀ ਪੂਰੀ ਆਸਟ੍ਰੇਲੀਅਨ ਮਾਸ਼ਾਅੱਲਾ ਜੀ ਗਾਂਹ ਹੈ ਜੀ ਤੇ ਇਹ ਚਲਦੀ ਫਿਰਦੀ ਵੇਖ ਲਓ ਮਾਸ਼ਾਅੱਲਾ ਜੀ ਵੇਨਾਂ ਬੜੀਆਂ ਸੋਹਣੀਆਂ ਲੱਗੀਆਂ ਨੇ ਤੇ ਕਿਹ ਕਿਹ ਦੀਆਂ ਵੇਨਾਂ ਦੀ ਵਿਖਾਈਏ ਤੇ ਕਿਹ ਦਾ ਤੁਹਾਨੂੰ ਦੁੱਧ ਦਾ ਦੱਸੀਏ ਜਿਤਨਾ ਇਹਦੇ ਕੋਲ ਚਾਹੀਦਾ ਹੋਵੇ ਜਿਤਨਾ ਹੈ ਚਾਚੂ ਜੀ ਇਹਦੇ ਕੋਲ ਜਿਤਨਾ ਦੁੱਧ ਦੀ ਲੋੜ ਆ ਚਾਹੁੰਦੇ ਰਹਾਂ ਮੁਕਦਾ ਨਹੀਂ ਬਿਲਕੁਲ ਜੀ ਸਾਈਆਂ ਦੀ ਖਿਦਮਤ ਜਿੰਨੀ ਆਵੇ ਕਿਤਵਾ ਸੂ ਹੈ ਜੀ ਇਸਦਾ ਦੂਸਰਾ ਸੂਗਾ ਤੇ ਬੋਲਾ ਵਿੱਚ ਆਈਏ ਦੁੱਧ ਬਣ ਗਿਆ ਇਸਦਾ ਬੋਲਾ ਜੀ ਥੱਲੇ ਬੱਚੀ ਆ ਕਿਤਨਾ ਬੋਲਾ ਚਵਾ ਰਹੀ ਹੈ 35-36 ਲੀਟਰ ਤਿੰਨ ਟਾਈਮ ਚਵਾਈਏ ਇਹ ਬੱਚੀ ਉਠਾ ਵਿਆ ਜੀ ਇੱਕ ਵਾਰੀ ਬੱਚੀ ਵੀ ਖਾ ਦੇਈਏ ਉਠਾ ਕੇ ਉੱਤੇ ਅੱਛਾ ਬੱਚੀ ਔਰ ਮੂੰਹ ਕਰ ਦਿਓ ਸਿਰਫ ਇੱਕ ਵਾਰੀ ਮੂੰਹ ਕਰਕੇ ਵੀ ਖਾ ਦਿਓ ਨਾ ਤੇ ਇਹ ਬੱਚੀ ਅੱਜ ਮਾਸ਼ਾਅੱਲਾ ਵੇਖ ਲਓ ਤੇ ਇਹ ਵਾਲੀ ਗਾਂ ਇਹ ਵੀ ਵੇਖ ਲੈਣੀ ਹੈ ਹੁਣ ਟੋਰ ਅੱਗੇ ਥੋੜ੍ਹ ਜਿਹਾ ਇੱਕ ਵਾਰੀ ਅੱਗਾ ਮਾਸ਼ਾਅੱਲਾ ਤੋਂ ਤੇ ਇੱਥੇ ਚੈੱਕ ਕਰਨਾ ਮਾਸ਼ਾਅੱਲਾ ਜੀ ਇੱਕ ਵਾਰੀ ਦੂਰੋਂ ਕਾਹਦੀ ਵੇਖ ਲੈਣਾ ਮਾਸ਼ਾਅੱਲਾ ਜੀ ਇੰਜਾਨ ਵੀ ਤੇ ਐਡਰ ਵੀ ਵੇਖ ਲੈਣਾ ਦੂਰੋਂ ਹੀ ਵਿਖਾਉਣਾ ਪਾਉਣਾ ਕਿਉਂਕਿ ਕੈਮਰਾ ਨੇੜੇ ਗਏ ਤੇ ਪੂਰਾ ਨਜ਼ਰ ਨਹੀਂ ਆਉਂਦਾ ਤੇ ਇਹਨਾਂ ਦੀ ਹੁਣ ਕੀਮਤ ਵੀ ਸਾਨੂੰ ਦੱਸੋ ਗਏ 15 ਲੱਖ ਦੀ 12 ਦੀ ਦੇ ਦੇਣੀ ਹੈ 12 ਦੀ ਦੇ ਦੇਣੀ ਹੈ ਮਜ਼ੀਦ ਪਿਆਰ ਮੁਹੱਬਤ ਹੋ ਜਾਸੀ ਗਿਆ ਹੋ ਜਾਸੀ ਚਲੋ ਨੰਬਰ ਬੋਲੋ ਆਪਣਾ ਇੱਕ ਵਾਰੀ ਨੰਬਰ 46 ਜੀ ਜੀ 86-76-76-312 312 ਕਾਲ ਵਟਸਐਪ ਠੀਕ ਹੋ ਗਿਆ ਜੀ 12 ਲੱਖ ਰੁਪਇਆ ਜੀ ਗਾਂ ਵੇਖੀ ਵੰਜੇ ਤੇ ਮਾਸ਼ਾਅੱਲਾ ਜਿਹੋ ਜਿਹੀਆਂ ਅੱਜ ਕੱਲ੍ਹ ਫਾਰਮ ਤੇ ਆਉਂਦੀਆਂ ਨੇ ਜਿਹੀਆਂ ਮਾਸ਼ਾਅੱਲਾ ਲੱਭਦੀਆਂ ਕੋਈ ਨਹੀਂ 12 ਲੱਖ ਦੀ ਗਾਂ ਜੀ ਇੱਕ ਵਾਰੀ ਕੱਦ ਵੇਖਣਾ ਦੂਰੋਂ ਤੇ ਐਡਰ ਵੀ ਮਾਸ਼ਾਅੱਲਾ ਵੇਖਣਾ ਤੇ ਜਿਹੜੇ ਭਾਈ ਦੋਸਤੋ ਚਾਹੀਦੇ ਹੋਵੇ ਤੇ ਇਹ ਵੇਖ ਲਓ ਜ਼ਰਾ ਇੱਕ ਵਾਰੀ ਮਾਸ਼ਾਅੱਲਾ ਜੀ ਚੱਲਦੇ ਹਾਂ ਜੀ ਕਿਸੇ ਹੋਰ ਗਾਏ ਲੋ ਜੀ ਦੋਸਤ ਇਹ ਮਾਸ਼ਾਅੱਲਾ ਚੈੱਕ ਕਰ ਲੈਂਦੀ ਇੱਕ ਹੋਰ ਬਹੁਤ ਹੀ ਬੜੀ ਗਾਏ ਤੋ ਗਾਏ ਜੋ ਹੈ ਨਾ ਉਹ ਆਪਕੋ ਪੈਸੇ ਕੀ ਵੀਡੀਓ ਮੈਂ ਦਿਖਾ ਰਿਹਾ ਤੋ ਇਨਸ਼ਾਅੱਲਾ ਜੋ ਦਿਖਾਏਗੇ ਨਾ ਉਹ ਬੜੀ ਬੜੀ ਆਪਕੋ ਮਾਸ਼ਾਅੱਲਾ ਕਲਾਸ ਕੁਆਲਿਟੀ ਔਰ ਸਟੈਂਡਰਡ ਵਾਲੇ ਜਾਨਵਰ ਦਿਖਾਏਗੇ ਤੇ ਮਾਸ਼ਾਅੱਲਾ ਚੈੱਕ ਕਰੇ ਇੱਕ ਵਾਰ ਜੈਨੂਅਨ ਮੋਨੀ ਮਾਸ਼ਾਅੱਲਾ ਗਾਉਂ ਕਿ ਪੂਰੀ ਆਸਟ੍ਰੇਲੀਅਨ ਜਿਹਨੂੰ ਆਦੇ ਨਹੀਂ ਕਿਉਂਕਿ ਫੇਸ 'ਤੇ ਪਤਾ ਲੱਗ ਰਿਹਾ ਅਤੇ ਉਹ ਕੱਲ੍ਹ ਨਸਲ ਵੀ ਪਤਾ ਦੱਸ ਰਹੀ ਅਤੇ ਇੱਕ ਵਾਰੀ ਆ ਦੂਰੋਂ ਹੀ ਵੇਖ ਲਓ ਮਾਸ਼ਾਅੱਲਾ ਇੱਥੇ ਵੇਖੋ ਜੀ ਹੁਣ ਸੱਲੀ ਨਾਲ ਜਾਨਵਰ ਅਤੇ ਚਾਚੂ ਹੋਰੀ ਕੋਲ ਪੁੱਛਦੇ ਹਾਂ ਅਸਲਾਮ ਅਲੈਕਮ ਜਨਾਬ ਵਾਲੇਕਮ ਕੀ ਹਾਲ ਨੇ ਠੀਕ ਹੋ ਠੀਕ ਠਾਕ ਅੱਲਾ ਦਾ ਕਰਮ ਕਿਤਵਾਂ ਪੈਟ ਦਾ ਸੂਆ ਹੈ ਜੀ ਦੂਸਰਾ ਪੇਟ ਹੈ ਝਾੜੇ ਲੈਂਦੀ ਹੈ ਜੀ ਕੋਈ 15 ਦਿਨ ਲਈ 15 ਦਿਨ ਲੈਂਦੀ ਹੈ ਅਤੇ ਕਿਤਨਾ ਕੋਈ ਹਿਸਾਬ ਹੈ ਪਹਿਲਾਂ ਕਰਦੀ ਰਹੀ ਆ ਦੁੱਧ ਜਿਹੜਾ 30-35 ਕਿਲੋ ਚੰਗੇ ਰਿਕਾਰਡ ਵਾਲੀ ਗਾਂ ਚੰਗੀ ਰਿਕਾਰਡ ਵਾਲੀ ਅੱਛਾ ਤੇ ਪਿੱਛੋਂ ਵੀ ਤੁਸੀਂ ਸਹੀ ਸੱਲੀ ਕਰਕੇ ਆਉਂਦੀ ਆ ਸੱਲੀ ਕਰ 30-35 ਲੀਟਰ ਕਰਦੀ ਰਹੀ ਆ ਪਿਛਲੀ ਵਾਰੀ ਤੇ ਹੁਣ ਦੂਸਰਾ ਸੂਆ ਸੋਹਣਾ ਜੀ ਥਣ ਬੜਾ ਸੋਹਣਾ ਲੱਗੇ ਆ ਫਿਰ ਕੋਈ ਮਸ਼ੀਨੀ ਚੁਆਈ ਵਾਲਾ ਥਣ ਨਹੀਂ ਅਜੇ ਨਾ ਹੁਣੇ ਨਾਲ ਵੇਨਾ ਮਾਸ਼ਾ ਨਜ਼ਰ ਆ ਰਹੀਆਂ ਨੇ ਕਿਤਨੇ ਪੈਸੇ ਦੇ ਲੈ ਲੈਣੇ ਨੇ 7.5 ਲੱਖ 7.5 ਖਾਨੇ ਲੈ ਲੈਣੇ ਜਿਹੜੇ ਜੀ ਬਿਲਕੁਲ ਕਿ ਪਿਆਰ ਮੁਹੱਬਤ ਹੋ ਜਾਏ ਸੀ ਹੋ ਜਾ ਚਲੋ ਜੀ ਨੰਬਰ ਬੋਲੇ ਇੱਕ ਵਾਰੀ ਫਿਰ 73-56-7-5 ਇਹ ਮਾਸ਼ਾਅੱਲਾ ਵੇਖ ਲੈਣੀ ਤੁਹਾਡੇ ਸਾਹਮਣੇ ਸਿੰਘ ਹੈ ਨੇ ਜੁੰਗੀ ਹੈ ਜੀ ਜਰਸੀ ਹੋ ਜੀ ਗਾਂ ਹੈ ਜੀ ਵੇਖ ਲਓ ਨੰਬਰ ਵਗੈਰਾ ਵੀ ਸ਼ੇਅਰ ਕਰਦੇ ਹਾਂ ਜਨਵਾਦ ਪਹਿਲਾ ਜਨਵਾਦ ਵੇਖ ਲੈਣਾ ਉਸ ਤੋਂ ਬਾਅਦ ਅਤੇ ਚਾਚੂ ਕੰਟੇਨਰ ਲੈਣਾ ਜੀ ਜਨਾਬ ਅਸਲਾਮ ਅਲੈਕਮ ਵਾਲੇਕੁਮ ਅਸਲਾਮ ਠੀਕ ਹੋ ਅਤੇ ਕਿਤਵਾਂ ਸੂਆ ਜਨਾਬ ਗਾਂ ਦਾ ਦੂਜਾ ਸੂਆ ਇਹ ਬੱਚਾ ਹੈ ਸਰ ਬੱਚੀ ਕਿਤਨਾ ਦੁੱਧ ਹੈ ਇਸ ਕੋਲ ਦੁੱਧ ਦੇ ਕੋਲ 18 ਕਿਲੋ ਬੱਚਨ ਪਿਲਾ ਕੇ ਪੱਕਾ ਬੱਚਨ ਪਿਲਾ ਦੋ ਟਾਈਮ ਦਾ ਦੋ ਟਾਈਮ ਦਾ ਦੂਸਰਾ ਸੂਆ ਸੋਈ ਹੈ ਦੂਸਰਾ ਸੂਆ ਫਿਰ ਕਿਤਨੇ ਪੈਸੇ ਆ ਨੇ 4 ਲੱਖ ਸਿੱਧੇ ਡੋਰ ਮੈਂ ਫਾਈਨਲ ਲੈ ਜਾਂ ਪਿਆਰ ਬੰਦੇ ਦੇ ਚੋਂ ਤੇ ਪਿਆਰ ਮੁਹੱਬਤ ਵੀ ਕਰ ਲੈ ਚਲੋ ਜੀ ਨੰਬਰ ਬੋਲੋ ਤੁਸੀਂ ਸਾਰੇ ਨੰਬਰ ਆਪਣਾ ਫੋਨ ਨੰਬਰ 03648 ਜੀ 1242-697 697 ਠੀਕ ਹੋ ਗਿਆ ਜੀ ਇਹ 4 ਲੱਖ ਹੈ ਜੀ ਪਿਆਰ ਮੁਹੱਬਤ ਹੋ ਜਾਣੀ ਹੈ ਬਾਕੀ ਚੱਲਦੇ ਆ ਜੀ ਕਿਸੇ ਹੋਰ ਗੱਲ ਲੋ ਜੀ ਦੋਸਤੋ ਤੁਸੀਂ ਮਾਸ਼ਾਅੱਲਾ ਚੈੱਕ ਕਰ ਲੈ ਜੀ ਭਾਈ ਸ਼ਾਕਿਬ ਕੇ ਪਾਸ ਆ ਚੁੱਕੇ ਹੈ ਜੀ ਇੱਕ ਦੋ ਵੀ ਮਾਸ਼ਾਅੱਲਾ ਸੇ ਮਿਸ ਰਹੇ ਲੇਕਿਨ ਉਸ ਕੇ ਬਾਅਦ ਦੁਬਾਰਾ ਆ ਗਈ ਜੀ ਡਿਊਟੀਆਂ ਬੜੀ ਇਨਕੇ ਪਾਸ ਹੋਤੇ ਹੈ ਜੀ ਖੂਬਸੂਰਤ ਤੋ ਅੱਛੇ ਰੇਟ ਮੇ ਮਾਸ਼ਾਅੱਲਾ ਸੇ ਮੰਡੀ ਪਰ ਜੈਸੇ ਰੇਟ ਚੱਲ ਰਹਾ ਹੋਤਾ ਹੈ ਫਿਰ ਉਸ ਹਿਸਾਬ ਸੇ ਤੋ ਰੇਟ ਠੀਕ ਹੀ ਹੈ ਬਾਕੀ ਜੋ ਹੈ ਨਾ ਵੋ ਜਾਨਵਰ ਕੀਮਤ ਵੀ ਆਪਕੋ ਪੁੱਛ ਕਰ ਬਤਾਏਗੇ ਮਾਸ਼ਾਅੱਲਾ ਦੋਨੋਂ ਕੇ ਫੇਸ ਦੇਖ ਲੈਣੇ ਹੈ ਜੀ ਬੜੀ ਖੂਬਸੂਰਤ ਹੈ ਜੀ ਆਪਕੇ ਸਾਹਮਣੇ ਕੱਦ ਵੀ ਅੱਛਾ ਹੈ ਫਿਰ ਇਹ ਵੀ ਮਾਸ਼ਾਅੱਲਾ ਤਾਜ਼ੀ ਸੂਈ ਹੈ ਸਾਰੇ ਜਾਨਵਰ ਆਪ ਕੀ ਜ਼ਿਆਦਾ ਡਿਮਾਂਡ ਇਹ ਹੀ ਹੋਤੀ ਹੈ ਕਿ ਦੂਧ ਵਾਲੇ ਜਾਨਵਰਾਂ ਮੇਂ ਦਿਖਾਏ ਜਾਏ ਤੋ ਮਾਸ਼ਾਅੱਲਾ ਸੀ ਇਹ ਤਾਜ਼ੀ ਸੂਈ ਹੈ ਭਾਈ ਸੇ ਪੁੱਛ ਲੈਤੇ ਹੈ ਇਨਕੀ ਡਿਟੇਲ ਵਗੈਰਾ ਕਿਆ ਹੈ ਮਾਸ਼ਾਅੱਲਾ ਜੀ ਭਾਈ ਸਾਕਿਬ
ਕਿਤਵੇਂ ਸੂਏ ਦੀਆਂ ਨੇ ਪਹਿਲ ਦੋਵੇਂ ਦੋਵੇਂ ਪਹਿਲਣਾ ਨੇ ਦੋਵੇਂ ਪਹਿਲਣਾ ਨੇ ਤੇ ਪਹਿਲ ਮਾ ਦੇ ਸਾਡੀ ਤਰਫ ਰਮਜ਼ਾਨ ਮੁਬਾਰਕ ਖਾਨ ਸੀ ਭਾਈ ਸਾਡੇ ਪਰੇ ਦੋ ਵੀਕ ਹੋ ਗਏ ਕੋਈ ਨਹੀਂ ਵੀਡੀਓ ਲਵਾਈ ਬਰਾਵਾਂ ਦੇ ਮੈਸੇਜ ਆਉਂਦੇ ਪਏ ਹਨ ਬੜੇ ਹਾਂਜੀ ਗੱਲ ਹੈ ਪਹਿਲ ਦੋਵੇਂ ਪਹਿਲਣਾ ਤੇ ਦੋਵਾਂ ਦੇ ਕੀ ਹਿਸਾਬ ਹੈ ਦੁੱਧ ਦਾ ਇਹ ਦੋਵਾਂ ਦੇ ਥੱਲੇ 8-8-9 ਸੇਰ ਦੁੱਧ ਹੈ 8-8-9 ਕਿਲੋ ਦੁੱਧ ਹੈ ਵੇਖ ਲੈਣਾ ਜੁਣ ਮਾਸ਼ਾਅੱਲਾ ਪਹਿਲਣਾ ਤੇ ਮਾਸ਼ਾਅੱਲਾ ਦੇਖ ਸਕਦੇ 8-9 ਚੌਗੀਆਂ ਨੇ ਛਗੀਆਂ ਨੇ ਇਹ ਚੌਗੀਆਂ ਨੇ ਚੌਗੀਆਂ ਨੇ ਕਿਤਨੇ ਪੈਸੇ ਲੈ ਵੀ ਵਿਖਾ ਲਵੀ ਇਹ ਬਾਤ ਚਲੋ ਇਹ ਵੀ ਵਿਖਾ ਲੈਂਦੇ ਹਾਂ ਵੀ ਦੋਸਤ ਜੋੜੇ ਦਾ ਰੇਟ ਪੁੱਛ ਲਏ ਸਾਂ ਤੇ ਇਹ 10 ਲੱਖ ਪੁੱਛ ਲਏ ਸਾਂ ਇਹ ਵੇਖ ਲੈਣੀ ਹੈ ਜੀ ਇਹ ਜਿਹੜਾ ਰੇਟ ਵਾਲੀ ਹੋਣੀ ਹੈ ਜੀ ਤੇ ਮੱਝ ਵੇਖ ਸਕਦੇ ਹੋ ਇਤਨਾ ਆਰਡਰ ਕੋਈ ਨਹੀਂ ਬਣਾਏ ਆ ਤੇ ਇਹ ਵੇਖ ਸਕਦੇ ਆ ਜੀ ਤੇ ਬਾਕੀ ਜਿਹੜੀ ਨਹੀਂ ਵੱਧ ਗੱਲਬਾਤ ਕਰ ਲੈਂਦੇ ਹਾਂ ਮਜ਼ੀਦ ਉਹਨਾਂ ਨਾਲ ਵਾਪਸ ਲੈ ਜਾਂਦੇ ਬੱਚੇ ਤੇ ਪੁੱਛ ਲੈਂਦੇ ਹਾਂ ਇਹਦੀ ਸਾਰੀ ਡਿਟੇਲ ਦੇ ਇਸ ਕੋਲ ਕਿ ਦੁੱਧ ਹੈ ਅਤੇ ਨਾਲ ਬੱਚਾ ਕੀ ਹੈ ਅਤੇ ਅੱਛਾ ਜਨਾਬ ਉਹਨਾਂ ਇਸ ਜੋੜੇ ਦਾ ਮੁੱਲ ਕਿਤਨਾ ਹੈ 7,70,000 ਉਹ 7,70,000 ਰੁਪਇਆ ਤੇ ਉਹ ਕਿੰਨਾ ਬਣਦਾ ਅਲੱਗ ਅਲੱਗ 3,35,000 ਨਹੀਂ 3,35,000 ਨਹੀਂ ਬਾਰਵੀਂ ਦਾ ਢੇਰ ਬਣਦਾ 3,85,000 ਤੇ ਉਹ ਇਹ ਜਿਹੜੀ ਆ ਜਾ ਰਹੀ ਹੈ ਇਸ ਤੱਕ ਇਹ 3.5 ਤੇ ਪਹਿਲਣਾ ਦੂਜਣ ਉਹ ਦੂਜਣ ਦੂਜਣ ਉਸ ਕੋਲ ਕਿੰਨਾ ਦੁੱਧ ਹੈ ਜਨਾਬ ਸ਼ੌਕ ਕਰਵਾਉਂਦੇ ਆ ਤੇ ਉਸ ਤੋਂ ਬਾਅਦ ਮਾਸ਼ਾਅੱਲਾ ਇਹਨਾਂ ਸਾਕੀ ਬਾਈ ਦੀ ਹੈ ਤੇ ਆਖਰੀ ਜਾਨਵਰ ਹੈ ਇਸ ਤੋਂ ਬਾਅਦ ਇਹਨਾਂ ਦਾ ਨੰਬਰ ਲੈ ਦਿੰਦੇ ਹਾਂ ਤਾਂ ਕਿ ਰਾਬਤਾ ਕਰਨਾ ਹੋਵੇ ਤੇ ਮਾਸ਼ਾਅੱਲਾ ਵੇਖ ਲਓ ਡੇਲੀ ਆ ਗਈ ਜਿਹੜੀ ਵਾਰੀ ਆ ਚੈੱਕ ਕਰੋ ਮਾਸ਼ਾਅੱਲਾ ਸਿੰਘ ਇਸ ਦੇ ਜਿਨ ਜਾਨ ਵੇਖ ਲੈਣੀ ਹੈ ਜੀ ਮਾਝ ਕੋਲ ਬੜੀ ਹੈ ਤੇ ਬਾਕੀ ਕੱਦ ਵੀ ਮਾਸ਼ਾਅੱਲਾ ਠੀਕ ਹੈ ਬਾਕੀ ਪੁੱਛ ਲੈਂਦੇ ਹਾਂ ਭਾਈ ਸਾਕੀ ਬੋਰੀ ਕੋਲੋਂ ਤੇ ਇਹ ਮਾਸ਼ਾਅੱਲਾ ਬੜਾ ਵੇਖ ਲੈਣੀ ਹੈ ਤਾਜ਼ਾ ਸੂਈ ਹੈ ਜਨਾਬ ਤਾਜ਼ਾ ਇਹ ਕੱਟੀ ਹੈ ਇਸ ਕੱਟਾ ਥੱਲੇ ਆਇਆ ਸਿਰ ਛਾਤੇ ਇਸ ਕੋਲ ਕਿਤਨਾ ਇੱਕ ਦੁੱਧ ਹੈ ਇਹ ਥੱਲੇ 12 ਕਿਲੋ 12 ਕਿਲੋ ਦੁੱਧ ਹੈ ਤੇ ਇਸ ਦੇ ਕਿਤਨੇ ਪੈਸੇ ਲੈ ਲੈਣੇ ਪੱਕੇ ਇਹਦਾ 4,70,000 4,70,000 ਹੈ ਪਹਿਲਣਾ ਦੂਜਣ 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 ਜੋਟੀ ਹੈ ਤੇ ਆਪਣੀ ਲੋਕੇਸ਼ਨ ਵੀ ਰਾਵਣ ਦੱਸ ਦਿਓ ਨਾ ਲੋਕੇਸ਼ਨ ਸਰਗੋਦਾ ਜੀ ਸਰਗੋਦਾ ਅਗਰ ਕੋਈ ਵੀ ਕਿਸੇ ਵੇਲੇ ਮਾਈ ਲੈਣੀ ਹੋਵੇ ਕਿਸੇ ਬਾਈ ਦੋਸਤ ਹਾਜ਼ਰ ਚਲੋ ਇੱਥੇ ਜੇ ਮਤਲਬ ਮੰਗੀ ਇਹਨਾਂ ਵਾਦਰ ਕੋ ਸਸਤੀਆਂ ਲੈਣੀ ਹੋਵੇ ਲਾਭ ਜਾਸਨ 11 ਕੇ ਦਿੰਦੀਆਂ ਠੀਕ ਹੋ ਗਿਆ ਜੀ ਲਾਭ ਜਾਸਨ ਤੇ ਨੰਬਰ ਆਪਣਾ ਬੋਲ ਦੇ ਫਿਰ ਇੱਕ ਵਾਰੀ 3311792 1732 ਠੀਕ ਹੋ ਗਿਆ ਜੀ ਮਾਸ਼ਾਅੱਲਾ ਚਾਹੀਦੀ ਹੋਵੇ ਅਗਰ ਮੰਜੀ ਸਸਤੀਆਂ ਲੈਣਾ ਚਾਹੁੰਦੇ ਹੋ ਆਦੇ ਹੋ ਕੇ ਮਾਗੀਆਂ ਨੇ ਥੋੜੀਆਂ ਰਹਿੰਦੀਆਂ ਨੇ ਤੋ ਵੀ ਲਾਭ ਜਾਸਨ ਗਿਆ ਸਰਗੋਦ ਹੈ ਜਿਹਨਾਂ ਦੀ ਲੋਕੇਸ਼ਨ ਬਾਕੀ ਨੰਬਰ ਤੁਹਾਨੂੰ ਲੱਭ ਗਿਆ ਤੇ ਚੱਲਦੇ ਆ ਜੀ ਕਿਸੇ ਹੋਰ ਅੱਡੇ ਤਰਫ ਲੋਈ ਦੋਸਤ ਤੇ ਮਾਸ਼ਾਅੱਲਾ ਬੈਸਕ ਜੋੜਾ ਚੈੱਕ ਕਰ ਲੈਣਾ ਜੀ ਆਪਨੇ ਦੇਖ ਲੈ ਬੜੇ ਖੂਬਸੂਰਤ ਔਰ ਮਾਸ਼ਾਅੱਲਾ ਬੜੇ ਜਿਨ ਜਾਨ ਕੀ ਹੈ ਜੀ ਵੈਸੇ ਆਪਕੇ ਸਾਹਮਣੇ ਆ ਗਈ ਜੀ ਤੋ ਦੋਨੋਂ ਦੁੱਧ ਵਾਲੀਆਂ ਜੀ ਦੋਵੇਂ ਦੂਜਣਾ ਦੋਵੇਂ ਦੁੱਧ ਵਾਲੀਆਂ ਮਾਸ਼ਾਅੱਲਾ ਵੇਖ ਲਓ 18 ਕਿਲੋ ਮਾਸ਼ਾਅੱਲਾ ਜੀ 18 ਕਿਲੋ ਇਸ ਕੋਲ 16 ਕਿਲੋ ਤੇ ਇਸ ਕੋਲ 18 ਕਿਲੋ ਕੱਚੀਆਂ ਸੂਈਆਂ ਬੋਲੇ ਵੀ ਚੈਨ ਦੁੱਧ ਵੀ ਚੈਨ ਬੋਲੇ ਚੈਨ ਪੱਕਾ ਤੇ ਦੂਜਾ ਸੁਆਸ ਸੂਈਆਂ ਤੇ ਇਹ ਥਣ ਦੂਵੰਦ ਵੇਖ ਲੈਣੇ ਨੇ ਬੜੇ ਸੋਹਣੇ ਮਾਸ਼ਾਅੱਲਾ ਖਿੜੇ ਆਏ ਨੇ ਬਾਕੀ ਜਿਨ ਜਾਨ ਵੇਖਣੀ ਹੈ ਮੱਝਾਂ ਦੀ ਮਾਸ਼ਾਅੱਲਾ ਤੋ ਪੁੱਠਾ ਵੇਖਣਾ ਤੇ ਇੱਕ ਵਾਰੀ ਕੱਦ ਘੱਟ ਵੇਖਣੇ ਸਰ ਇੱਕ ਮਾਸ਼ਾਅੱਲਾ ਮਾਸ਼ਾਅੱਲਾ ਜੀ ਮਾਸ਼ਾਅੱਲਾ ਤੇ ਮੰਡੀ ਤੇ ਵੀ ਇਤਨੀ ਗਰੰਟੀ ਦੇ ਦੇ ਰਹੇ ਆ ਗਰੰਟੀ ਚੰਗੀ ਨਸਲੀ ਮੱਝਾਂ ਨੇ ਚੰਗੀ ਨਸਲੀ ਮਾਸ਼ਾਅੱਲਾ ਜੀ ਚੰਗੀਆਂ ਨਸਲੀਆਂ ਨੇ ਤਾਂ ਵਾਸਤੇ ਇਤਨਾ ਮਾਸ਼ਾਅੱਲਾ ਕਰ ਰਹੇ ਨੇ ਬਾਕੀ ਆ ਵੇਖ ਲੈਣੇ ਦੋਵੇਂ ਚਲਦੀਆਂ ਪਈਆਂ ਇਹਦੀ ਵੀ ਜਿੰਨ ਜਾਨ ਵੇਖੋ ਤੇ ਐਸਦੀ ਵੀ ਇਹਦੇ ਕੋਲ 18 ਤੇ ਉਹਦੇ ਕੋਲ 16 ਲੀਟਰ ਗਰੰਟੀ ਨਾਲ ਜੀ ਤੇ ਪੈਸੇ ਤੁਸੀਂ ਸੋਹਣੇ ਜੇ ਲੈਣੇ ਨੇ ਮੁੱਲ ਪੁਰਾਣਾ ਭਾਵੇਂ 10 ਲੱਖ ਕਰਾ ਲਓ ਜੀ ਜੀ ਕੋਈ ਫਾਇਦਾ ਕੋਈ ਨਹੀਂ ਕਿ ਜੀ ਜਿਹੜੀ ਮਰਜ਼ੀ ਕਿਸੇ ਬਰਾਨ ਵਾਜ ਖੁਸ਼ ਲੱਗੇ ਨਾ ਜੀ ਜੀ ਸਵਾ 4 ਦੀ ਮਾਸ਼ਾਅੱਲਾ ਜੀ ਸਵਾ 4 ਲੱਖ ਦੀ 18 ਲੀਟਰ ਤੇ 16 ਲੀਟਰ ਦੂਜਣ ਜੋਟੀਆਂ ਜਿਸ ਭਾਈ ਦੋਸਤ ਨੂੰ ਚਾਹੀਦੇ ਉਹ ਭਾਈ ਦੋਸਤ ਰਾਬਤਾ ਕਰ ਲਵੇ ਮਾਸ਼ਾਅੱਲਾ ਵਾਪਸ ਇਹਦੇ ਵੇਂ ਕੱਢ ਲਿਆ ਜੀ ਮਾਸ਼ਾਅੱਲਾ ਤੇ ਮੱਝਾਂ ਦੋਵੇਂ ਵੇਖ ਲਿਆ ਨੇ ਤੁਸੀਂ ਸਵਾ 4 ਲੱਖ ਰੇਟਾਂ 'ਚ ਰੇਟ ਕੋਈ ਜਿਵੇਂ ਮੰਡੀ 'ਤੇ ਰੇਟ ਚੱਲ ਰਹੇ ਹੁੰਦੇ ਨੇ ਤੇ ਬਾਕੀ ਨੰਬਰ ਵੰਜ ਕੇ ਲੈ ਲੈਂਦੇ ਹਾਂ ਨੰਬਰ ਬੋਲ ਦਿਓ ਜੀ ਆਪਣੇ ਇੱਕ ਵਾਰੀ ਜਨਾਬ ਜੀ 300 ਜੀ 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 6062 ਜੀ ਜੀ 244 244 ਠੀਕ ਹੋ ਗਿਆ ਚੱਲਦੇ ਆ ਸ਼ੋਰ ਮਾਈ ਦੀ ਲਓ ਜੀ ਦੋਸਤੋ ਜੀ ਮਾਸ਼ਾਅੱਲਾ ਚੈੱਕ ਕਰ ਲੈਣੀ ਜੀ ਆਪਕੇ ਸਾਹਮਣੇ ਆ ਗਈ ਜੀ ਛੋਟੀ ਤੋ ਇਸਕੀ ਡਿਟੇਲ ਦੇਣਾ ਮੈਂ ਚਾਹਤੀ ਹੂੰ ਲੈ ਲੈਤੇ ਹੈ ਹਮੇਸ਼ਾ ਸੇ ਬੜੀ ਖੂਬਸੂਰਤ ਹਮੇਸ਼ਾ ਜੂਟੀਆਂ ਲਾਤੇ ਹੈ ਜੀ ਤੋ ਸਪੈਸ਼ਲ ਵੀਡੀਓ ਬਣਾਉਣੇ ਯਹਾਂ ਪਰ ਆਤੇ ਹੈ ਜੀ ਤੋ ਮਾਸ਼ਾਅੱਲਾ ਸੀ ਇਹ ਚੈੱਕ ਕਰ ਲੈ ਇਸਕੀ ਇਹ ਹੈ ਜੀ ਬੈਕ ਸਾਈਡ ਤੇ ਪੋਜੀਸ਼ਨ ਜੂਟੀ ਕੀ ਤੋ ਜੋ ਹੈ ਨਾ ਮਾਸ਼ਾਅੱਲਾ ਸੇ ਬੜੀ ਕਮਾਲ ਕੀ ਹੈ ਤੋ ਇਹ ਫੇਸ ਕੀ ਵੀ ਮਾਸ਼ਾਅੱਲਾ ਸੇ ਦੇਖ ਲੈਣੀ ਹੈ ਇਧਰ ਚੈੱਕ ਕਰੋ ਥੋੜਾ ਜਿਹਾ ਟੋਰ ਕੇ ਵਿਖਾਓ ਜੀ ਇੱਕ ਵਾਰੀ ਸੋਹਣਾ ਪੂਰਾ ਸ਼ੌਕ ਕਰਵਾਓ ਸਾਨੂੰ ਤੇ ਕੱਟੀ ਖੋਲ ਦਿੱਤੀ ਨੇ ਨਾਲ ਕੱਟੀ ਹੈ ਕੱਟਾ ਤਾਂ ਕਿ ਮੱਝ ਜਿਹੜੀ ਨਿਉ ਟੁਰੇ ਚਲਦੀ ਫਿਰਦੀ ਇੱਕ ਵਾਰੀ ਵਿਖਾਓ ਮਾਸ਼ਾਅੱਲਾ ਜੀ ਹੁਣ ਵੇਖਣੀ ਆ ਜੀ ਜੋਟੀ ਪੂਰੀ ਤਸੱਲੀ ਨਾਲ ਤੇ ਇਨਸ਼ਾਅੱਲਾ ਮੈਂ ਵੀ ਵਿਖਾਵਾਂਗਾ ਤੁਹਾਨੂੰ ਤੇ ਬੜੇ ਸੋਹਣੇ ਮਾਸ਼ਾਅੱਲਾ ਛੋਟੇ ਛੋਟੇ ਸਿੰਘ ਨੇ
ਜੋਟੀ ਕੋਲ ਤੇ ਜੋਟੀ ਕੋਲ ਉਸਨੂੰ ਬੜਾ ਫਿਰ ਮਾਸ਼ਾਅੱਲਾ ਤੇ ਜੋਟੀ ਜਿੰਨੀ ਆਪ ਹੀ ਚੰਗੀ ਆ ਨਾ ਇੱਕ ਵਾਰੀ ਇੱਥੇ ਵੇਖ ਲਓ ਟ੍ਰਾਈਪੋਡ ਦਾ ਮਾਸ਼ਾਅੱਲਾ ਥੋੜਾ ਬਾਰਡਰ ਦੀਆਂ ਨੇ ਤੇ ਇਹ ਬੈਕ ਸਾਈਡ ਦਾ ਮਾਸ਼ਾਅੱਲਾ ਪੋਜੀਸ਼ਨ ਹੈ ਮਾਰੇ ਅੱਛਾ ਚਾਚੂ ਜੀ ਪਹਿਲੇ ਨੇ ਦੂਜੇ ਨੇ ਇਹ ਜੀ ਦੂਜਾ ਵਾਰਸ ਹੋਈ ਹੈ ਅੱਛਾ ਜੀ ਤੇ ਨਾਲ ਕੱਟੀ ਕੈਸ ਕੱਟਾ ਕੱਟੀ ਦਿੱਤੀ ਕੱਟੀ ਮਾਸ਼ਾਅੱਲਾ ਕੱਟੀ ਦਿੱਤੀ ਹੈ ਤੇ ਕਿਤਨਾ ਹੀ ਕੁਛ ਆ ਰਹੀ ਹੈ ਇਸ ਟਾਈਮ ਫਿਲਹਾਲ ਤਾਂ ਰਾਦਰ ਮੌਕ ਜੋਟੀ ਕੋਲ ਬਾਰਸ ਹੈ ਰਸ ਦੋ ਦੋ 12 ਕਿਲੋ ਦੋ ਦੋ ਜੀ ਇਨਸ਼ਾਅੱਲਾ ਪੱਕਾ ਮਾਸ਼ਾਅੱਲਾ ਪੱਕਾ 12 ਕਿਲੋ ਤਾਂ ਬਾਕੀ ਵੱਡੀਆਂ ਗੱਲਾਂ ਕੋਈ ਨਹੀਂ ਕੀਤੀਆਂ ਕਿਤੇ ਖੁਲ ਪੀ ਹੈ ਜਾਂ 15 ਜਿਵੇਂ ਅਕਸਰ ਕਰਦੇ ਨੇ ਉਹ ਕੋਈ ਮੰਡੀ ਵਾਲੀ ਗੱਲ 12 ਲੀਟਰ ਦੁੱਧ ਹੈ ਦੂਜਾ ਸੂਆ ਨਾਲ ਕੱਟੀ ਹੈ ਤੇ ਮਾਸ਼ਾਅੱਲਾ ਫਿਰ ਰੇਟ ਜਿਹੜਾ ਪੁੱਛ ਲੈਂਦੇ ਹਾਂ ਇੱਕ ਵਾਰੀ ਇਹ ਤੁਹਾਨੂੰ ਖਾ ਲਈ ਹੈ ਇੱਥੋਂ ਜਲਦੀ ਭੇਜ ਦਿੱਤੀ ਇੱਥੇ ਮਾਸ਼ਾਅੱਲਾ ਚੈੱਕ ਕਰ ਲਓ ਅੱਛਾ ਜਨਾਬ ਇਹਦੇ ਕਿੰਨੇ ਪੈਸੇ ਪੱਕੇ ਲੈ ਲੈਣੇ ਨੇ ਪੱਕੇ ਜਿਸ ਬਿਰਾਂ ਚੰਗੀ ਲੱਗੇ 4,65,000 ਜੁੱਟੀ ਦੇ 4,65,000 ਦੀ ਮਾਸ਼ਾਅੱਲਾ ਜੁੱਟੀ ਦੇ ਛੱਡਣੀ ਹੈ ਜੀ ਵੇਖ ਲਓ ਖਲੋਤੀ ਹੋਈ ਜੁੱਟੀ ਬੜੇ ਵੱਡੇ ਖਾਧੀ ਆ ਜਾਂਦੀ ਹੈ ਭਾਈ ਫੈਜ਼ਾਨ ਕੇ ਪਾਸ ਆ ਚੁੱਕੇ ਹੈ ਜੀ ਤਕਰੀਬਨ ਕੋਈ 3-4 ਵੀਕ ਕੇ ਬਾਅਦ ਇਨਕੀ ਵੀਡੀਓ ਹੈ ਜੀ ਬੀਚ ਮੇਂ ਨਾ ਵੋ ਮੰਡੀ ਪੇ ਕੋਈ ਨਹੀਂ ਆਇਆ ਵੈਸੇ ਬੜੀ ਮਾਸ਼ਾਅੱਲਾ ਅੱਛੇ ਜਾਨਵਰ ਇਨਕੇ ਪਾਸ ਬਹੁਤ ਹੀ ਬੜੀ ਮਾਸ਼ਾਅੱਲਾ ਹੈਵੀ ਵੇਟ ਗਾਏ ਹੋਤੀ ਵਾਪਸ ਲਿਆਓ ਜਨਾਬ ਲਿਆਓ ਵਾਪਸ ਤੋ ਬੜੇ ਮਾਸ਼ਾਅੱਲਾ ਅੱਛੇ ਜਾਨਵਰ ਹੋਤੇ ਹੈ ਰੇਟ ਵੀ ਲੇ ਕਰ ਦੇਗੇ ਡਿਟੇਲ ਵੀ ਪੂਰੀ ਪੁੱਛੇਗੇ ਮਾਸ਼ਾਅੱਲਾ ਗਾਏ ਕੀ ਹਾਈਟ ਦੇਖ ਲੈਣੀ ਆਪਕੇ ਸਾਹਮਣੇ ਹੈ ਜੀ ਕਦ ਕਾਟ ਜੇਨ ਜਾਨ ਬੜੀ ਹੈ ਜੀ ਗਾਏ ਕੇ ਪਾਸ ਔਰ ਫਿਰ ਮਾਸ਼ਾਅੱਲਾ ਜੇ ਗੁੱਲੇ ਲਗੇ ਮੈਂ ਚੈੱਕ ਕਰ ਲੇ ਤੋ ਇਹ ਇੱਧਰ ਸੇ ਮਾਸ਼ਾਅੱਲਾ ਪੋਜੀਸ਼ਨ ਦੇਖ ਰਹੀ ਹੈ ਕੱਟ ਵਾਲਾ ਆਰਡਰ ਹੈ ਪੂਰਾ ਜੀ ਭਾਈ ਫਜ਼ਾਨ ਅਸਲਾਮ ਅਲੈਕਮ ਵਾਲੇਕਮ ਸਲਾਮ ਕੀ ਹਾਲ ਠੀਕ ਹੋ ਜੀ ਅਲਹਮਦੁਲਿਲਾ ਪਾਕ ਦਾ ਬੜਾ ਸ਼ੁਕਰ ਹੈ ਤੇ ਕਿਤਵਾ ਸੁਆ ਜੀ ਇਸ ਗਾਂ ਦਾ ਦੂਜਾ ਸੁਆ ਸੁਈ ਅੱਛਾ ਨਾਲ ਹੀ ਦੇਖੇ ਹੈ ਮਗਰ ਤੇ ਬੱਚਾ ਬੱਚਾ ਜੀ ਤੇ ਕਿਤਨਾ ਹੀ ਕਾਜ਼ਰ ਮੌਕੇ ਦੁੱਧ ਹੈ ਇਹ ਤਾਂ 23 ਕਿਲੋ ਆਦਰ ਮੌਕੇ ਦਾ ਬੋਲਾ ਬੋਲਾ ਹੈ ਬੋਲਾ ਕਰਦੀ ਪਈ ਹੈ ਜੀ ਹਾਂ ਜੀ ਅੱਛਾ ਤੇ 24 ਲੀਟਰ ਦੁੱਧ ਨਾਲ ਹਾਂਜੀ ਬੋਲਾ ਇਸ ਟਾਈਮ ਤੇ ਪੈਸੇ ਕਿੰਨੇ ਲੈ ਲੈਣੇ ਜਿਸ ਭਾਈ ਪਸੰਦ ਆਵੇ ਹਾਂ ਨਾ 5,75,000 5,75,000 ਮਾਸ਼ਾਅੱਲਾ ਜੀ 24 ਲੀਟਰ ਦੁੱਧ ਹੈ ਜੀ ਦੂਸਰਾ ਸੂਆ ਵੇਖ ਲੈਣਾ ਕਾਟ ਰਾਈਡਰ ਹੈ ਨਾਲ ਬੱਚਾ ਹੈ ਜੀ 5,75,000 ਜਿਸ ਭਾਈ ਦਾ ਉਸਨੂੰ ਪਸੰਦ ਆਵੇ ਅਗਰ ਇੱਥੇ ਨਹੀਂ ਸੇਲ ਆਉਂਦੀਆਂ ਤਾਂ ਫਿਰ ਰਾਬਤਾ ਕਰ ਸਕਦੇ ਹੋ ਕਿਉਂਕਿ ਜਾਨਵਰ ਅਕਸਰ ਇੱਥੇ ਸੇਲ ਹੋ ਜਾਂਦੇ ਨੇ ਤੇ ਉਂਝ ਅਗਰ ਇਹੋ ਜਿਹੇ ਜਾਨਵਰ ਮਜ਼ੀਦ ਖਰੀਦਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਮਾਸ਼ਾਅੱਲਾ ਨੰਬਰ ਸਕਰੀਨ 'ਤੇ ਲਿਖ ਦਿੱਤਾ ਹੋਇਆ ਰਾਬਤਾ ਕਰ ਲੈਣਾ ਅਤੇ ਉਸ ਤੋਂ ਬਾਅਦ ਇਹ ਚੈੱਕ ਕਰੋ ਫਿਰ ਇੱਕ ਵਾਰੀ ਮਾਸ਼ਾਅੱਲਾ ਚੈੱਕ ਕਰੋ ਫੈਜ਼ਾਨ ਦਾ ਸ਼ੌਕ ਇੱਥੇ ਵੇਖੋ ਗਾਂ ਦੀ ਫੇਸ ਕੁਆਲਿਟੀ ਮਾਸ਼ਾਅੱਲਾ ਜਰਸੀ ਵਾਲੀ ਅਤੇ ਗਾਂ ਦੇ ਥੱਬੇ ਜ਼ਰਾ ਇੱਕ ਵਾਰੀ ਵੇਖਣੇ ਨੇ ਇਹ ਮਾਸ਼ਾਅੱਲਾ ਚੈੱਕ ਕਰ ਲਓ ਹੈ ਜੀ ਕੱਟ ਵਾਲਾ ਡਰੈਨੋ ਖਿੰਦਾ ਜੀ ਜਿਹਦੇ ਵਿੱਚ ਪੂਰਾ ਮਾਸ਼ਾਅੱਲਾ ਕੱਟ ਲੱਗੇ ਹੈ ਅਤੇ ਜਿਨ ਜਾਨੀ ਮਾਸ਼ਾਅੱਲਾ ਚੰਗੀ ਹੈ ਤਾਜ਼ੀ ਸੂਈ ਹੈ ਅਤੇ ਚੰਗੇ ਦੁੱਧ ਵਾਲੀ ਦੇ ਕੋਲ ਕੋਈ ਦਾ ਪੁੱਛਣਾ ਕੀ ਹੈ ਜਿਤਨੀ ਕਿਸੇ ਨੂੰ ਲੋੜ ਹੋਵੇ ਉਤਨੀ ਮਾਸ਼ਾਅੱਲਾ ਚੋਏ ਰੱਖਣਾ ਅਤੇ ਬਾਕੀ ਬਾਈ ਫੈਜ਼ਾਨ ਉਹਦੇ ਕੋਲ ਪੁੱਛ ਲੈਂਦੇ ਹਾਂ ਬਾਈ ਫੈਜ਼ਾਨ ਇਸ ਦੀ ਕੀ ਡਿਟੇਲ ਹੈ ਸਤ ਸ੍ਰੀ ਅਕਾਲ ਜੀ ਠੀਕ ਹੋ ਗਿਆ ਜੀ ਬਾਈ ਫੈਜ਼ਾਨ ਦਾ ਨੰਬਰ ਹੈ ਸਿਰਫ 2 ਗਾਵਾਂ ਤੁਹਾਨੂੰ ਇਹਨਾਂ ਦੀਆਂ ਸ਼ੌਕ ਕਰਾਈਆਂ ਅਗਰ ਮਜ਼ੀਦ ਇਸ ਤਰ੍ਹਾਂ ਦੀਆਂ ਗਾਵਾਂ ਚਾਹੀਦੀਆਂ ਹਨ ਬਾਈ ਨਾਲ ਰਾਬਤਾ ਕਰੋ ਸਕਰੀਨ 'ਤੇ ਨੰਬਰ ਹੈ ਜੀ ਅਤੇ ਰੇਟ ਵੀ ਤੁਹਾਨੂੰ ਦੱਸ ਦਿਆ ਚੱਲਦੇ ਹਾਂ ਜੀ ਕਿਸੇ ਹੋਰ ਬਾਈ ਤਰ੍ਹਾਂ